ਹੈਲੋ ਫਰੈਂਡਸ, ਵੈਲਕਮ ਬੈਕ ਟੂ ਮਾਈ YouTube ਚੈਨਲ। ਸੋ ਫਰੈਂਡਸ, ਅੱਜ ਆਪਾਂ ਤੁਹਾਡੇ ਲੈ ਕੇ ਆਏ ਹਾਂ ਬਹੁਤ ਹੀ ਕਾਰਗਰ ਨੁਸਖਾ ਖੰਘ ਦਾ, ਕਫ ਦਾ। ਪੁਰਾਣੀ ਤੋਂ ਪੁਰਾਣੀ, ਚਾਹੇ ਕਿੰਨੇ ਸਾਲਾਂ ਦੀ ਹੋਵੇ ਖੰਘ, ਉਹ ਵੀ ਠੀਕ ਹੋ ਜਾਣੀ ਆ। ਸੋ 4 ਜਾਂ 5 ਪੱਤੇ ਆਪਾਂ ਅਮਰੂਦ ਦੇ ਲੈਣੇ ਆ ਅਤੇ 1 ਗਲਾਸ ਵਿੱਚ ਪਾਣੀ ਦਾ ਪਾ ਲੈਣਾ ਅਤੇ ਫੁੱਲ 'ਤੇ ਗੈਸ ਚਲਾ ਕੇ ਇਹਨੂੰ ਰੱਖਣਾ। ਉਸ ਤੋਂ ਬਾਅਦ ਆਪਾਂ 1 ਤੋਂ 1.5 ਚਮਚ ਜਮੈਣ ਦਾ ਇਹਦੇ ਵਿੱਚ ਐਡ ਕਰ ਲਵਾਂਗੇ। ਜਮੈਣ ਪਾ ਲਈਏ ਆਪਾਂ 1 ਤੋਂ 1.5 ਚਮਚ, ਅਤੇ ਵਿੱਚ ਇਹਦੇ ਹੁਣ ਆਪਾਂ ਪਾਵਾਂਗੇ ਤੀਜੀ ਚੀਜ਼ ਨਮਕ। ਅੱਧਾ ਚਮਚ ਜਾਂ ਇਸ ਤੋਂ ਥੋੜ੍ਹਾ ਘੱਟ ਨਮਕ ਆਪਾਂ ਪਾ ਸਕਦੇ ਹਾਂ। ਅਤੇ ਹੁਣ ਇਹਨਾਂ ਤਿੰਨਾਂ ਚੀਜ਼ਾਂ ਨੂੰ ਆਪਾਂ ਢੱਕ ਕੇ ਚੰਗੀ ਤਰ੍ਹਾਂ ਉਬਾਲਣਾ ਹੈ। ਠੀਕ ਹੈ ਜੀ। ਅਮਰੂਦ ਦੇ ਪੱਤੇ 4 ਤੋਂ 5, ਨਮਕ ਅੱਧਾ ਚਮਚ ਅਤੇ ਅਜਵਾਇਣ 1 ਤੋਂ 1.5 ਚਮਚ। ਸੋ ਇਹਨੂੰ ਆਪਾਂ ਉਬਾਲਣਾ ਉਨੀ ਦੇਰ ਤੱਕ, ਜਦ ਤੱਕ ਇਹ ਪਾਣੀ ਜੋ 1 ਗਲਾਸ ਆਪਾਂ ਪਾਇਆ ਸੀਗਾ 2-3 ਘੁੱਟਾਂ, ਮਤਲਬ 2 ਜਾਂ 3 ਸਿਪ ਨਹੀਂ ਰਹਿ ਜਾਂਦਾ, ਉਦੋਂ ਤੱਕ ਇਹਨੂੰ ਉਬਾਲਣਾ। 2 ਜਾਂ 3 ਸਿਪ ਹੀ ਆਪਾਂ ਰੱਖਣੇ ਆ। ਦੇਖੋ ਆਪਣੇ ਰਹਿ ਗਏ ਆ। ਅਤੇ ਹੁਣ ਇਸ ਮਿਸ਼ਰਣ ਨੂੰ ਆਪਾਂ ਘੋਲ ਨੂੰ, ਕਾੜਾ ਬਣ ਗਿਆ, ਇਹਨੂੰ ਰਾਤ ਨੂੰ ਸੌਣ ਵੇਲੇ ਪੀਣਾ ਅਤੇ ਪੁਰਾਣੀ ਤੋਂ ਪੁਰਾਣੀ ਖੰਘ ਆਪਣੀ ਠੀਕ ਹੋ ਜਾਊਗੀ।